दोस्तों अज आप खड़े हैं गे धनौला पशु मंडी ते जिहड़ी कि महीने च दो बार लगती है, एक 11 तरीक नूं ते एक 27 तरीक नूं। अज 27/10/2024 एक सानूं आपां मझ तोर के दिखाउणे आ बाईआं दी बहुत सोहणी चंगे रिकॉर्ड वाली हैगी है ना। तो धोरी बाई माड़ा जिहा ते डिटेल सानूं सारी लैके दे मैं थण हवाना इधरों तुसीं साइड तो देख सकदे हो बहुत सोहणा थण हवाना जिहड़ा मझ नूं लग्गिया होया गा। बॉडी बंतर दी भी पूरी सोहणी हैगी ते सिंगा सुंगा दी पूरी वधिया गी। घर दी मज हैगी क्योंकि 27 तरीक आई तो घर के पशु लोकल पशु ज़्यादा पहुँचते है ना। तो देख सकते हो बॉडी बुड की पूरी जबरदस्त आते थान हवान की बहुत सोहनी आ, फेस क्वालिटी की भी सोहनी आ। थान हवान इधरों तुम चैक करो बहुत डाउ लगे चंगे दुध रिकॉर्ड आई ला दी आ। बाकी भाई ने आप करते हैं गलबात डिटेल च, तो बाकी ताजी सूई हुई है ना। देखो तुम कि सोहनी मज है यार। तो थान हवाना सुनो इधरों एक बार आप चैकआउट करा दें, देखो अं बहुत सोहना थान हवाना लग्या होया गा। तो बाकी बाई ना करते हैं गलबात भी की माल मुल करता कि दुद्ध है कैमें सूया बी। सत श्रीकाल की नाम है जी अपना? पिंड बी जिला कहड़ा रहन का? संगरूर पिंड डासका जिला संगरूर। बी कैमें सूए सूई अपनी मज दूजा सूआ कै के दिन हो गए सूई नंजा दिन बच्चा की है मगर मगर कट्टी है। ठीक है भाई दुद्ध की गल करिए आप पहले 13 लीटर तैयार करके हूँ 13 लीटर तैयार आ जाए गरंटी आ जो कोई तसली करू घरों चबा के दे सकते। ठीक है लै भी बाई कहना 13 किलो दुध है गा दूजे सूए सूई हुई आ मांगर कट्टी है 5 दिन सूई है 13 किलो दुध की। बाई कहना आप चबा के देना थान हवाने हिसाब ना दुध मझ थले है गा बाकी डबल आ है ना बॉडी बनता दी। तो बाकी बई रेट रूट की रखता आप? रेट बई 1:40। 1:40 ठीक है लैन देना मानतान हो जाऊ मौके से। ठीक है पिंड डासका जिला संगरूर नंबर बोल दो भाई एक बार अपना 98153 1656 1676। ठीक है लै एक बार होर तोर दे भाई लै सुनो एक बार आप होर तोर के दिखा रहे दूजे सूए की झोटी हैगी। तो थान हवाना बहुत सोहना लग्या हुआ मझ नूं आर्डर उर्डर बहुत सोहना लग्या हुआ गायब थाना का पूरा है जबरदस्त देख सकते हो बैक साइड तो ना। तो बाकी जो किसी भरा ने खरीदनी हुई तो नंबर बाईया का आप बोलता पिंड डासका जिला संगरूर तुम बाइया का संपर्क कर सकते हो। घर की पली हुई झोटी हैगी 13 किलो दुध तैयार आ थान हवाना देखो तो बहुत जबरदस्त लग्या हुआ है ना। ठीक है जे किसी भरा ने खरीदनी तो बाइया का जरूर तुम संपर्क करो। तो घर की झोटी है चंगे दुध रिकॉर्ड वाली आ किसी ने दुध पीने चंगे रिकॉर्ड आई लेनी है तो बाइया का संपर्क कर सकते मगर जी कट्टी आ। तो बने रहो वीडियो लास्ट तक आप होर जो पशु धनौले मंडी से जो आए है वो तोर के दिखाने क्योंकि इतने ज़्यादातर घर के पशु ही पहुँचते 27 तरीक वाली मंडी से बने रहो लास्ट तक। लै भी सानू एक झोटी दौर के दिखाने बाबे की बहुत सोहना थान हवाना लग्या होया है ना। तो कला कला थाना थाना का गैप तुम देखो ना तो आर्डर उर्डर बहुत सोहना लग्या होया झोटी कद काठ भी चंगा गया देखो सी है ना। तो बॉडी बंत भी वधिया गई मोड़ लिया बा थाना हवाना सानू एक बार आप कोलों चैकआउट करा देंगे जमा भी किमें आ ते रेट पुछ के दसा बाबे ने भी की मुल करता मंडी से किन्ने दुध वाली है कैमें सू सूई हुई है ना। थाना हवाना इधरों साइड तो तुम देख सकते हो जमा आर्डर उर्डर देखो सी बहुत सोहना लग्या होया भांडा बहुत सोहना लग्या हुआ झोटी देखो सी बैक साइड तो देख सकते हो तो इधरों साइड तो दिखाने सुनो है ना आर्डर देखो तुम पूरी जबरदस्त झोटी है घर की झोटी हैगी। तो बाकी बाबे ना आप करते गलबात तो सिंग सुंगा देखो सी फेस क्वालिटी है ना ताजी सूई हुई है। बाबा केड़ा पिंड है गा? फतेहगढ़ सन्ना। ठीक है जिला केड़ा रहिंदा? अपन बरनाला। ठीक है घर दी अपनी कैमें सूए सूए दूजे दूजे सूए कै के दिन हो गए सूई नू? 15 दिन। बच्चा की है मारा कट्टा है कट्टी कट्टी आ दुध किन्ना गा बाबा इसलिए? 13 किलो। ठीक है तो की रेट करता? 1 भी कितों तक दे देगा मौके तो हो जाओ ना। ठीक है लै भी 13 किलो दुध हैगा दूजे सूए सूई हुई हैगी पिंड फतेहगढ़ सन्ना जिला बरनाला रह जाता गा। तो 13 दिन हो गए बाबा क्या सूई नू 12-13 दिन हो गए सूई नू? ठीक है ठीक है थान हवाना इधर दे सकते हो आर्डर उर्डर बहुत सोहना लग्या हुआ कला कला थान लग्या चारे थान एक जहा मगर भी कट्टी आ। तो रेट 1 भी कर दे बाबा? ठीक है नंबर कार्ड दे दे। ठीक है ठीक है लै भी नंबर लैके देना जे किसी भरा ने लेनी हुई तो बाबे ना तुम संपर्क कर सकते हो। चंगी आ मझ झोटी दूजे सूए सूई हुई है थान हवाना भी बहुत सोहना लग्या होया गा। तो मगर आ कट्टी तुम दे सकते हो 14-15 दिन हो गए बाबा क्या सूई न दूजे सूए की है ना। ठीक है नंबर है 87299-57880 यह नंबर आ बाबे का जे किसी भरा ने लेनी हुई तो बाबे ने तुम संपर्क जरा कर सकते हो। बहुत सोहनी झोटी है दूजे सूए की।
ਲੈ ਵੀ ਦੋਸਤੋ ਤੁਹਾਨੂੰ ਇੱਕ ਆਪਾਂ ਜਰਸੀ ਗਾਂ ਦਿਖਾਉਣੇ ਬਾਈਆਂ ਦੀ ਹੈ ਨਾ, ਅਤੇ ਗੱਬਣ ਵੀ ਹੈਗੀ, ਪੁੱਛਾਂਗੇ ਆਪਾਂ ਬਾਈਆਂ ਤੋਂ ਵੀ ਕਿੰਨੇ ਜ਼ਿਆਦਾ ਗੱਬਣ ਆ, ਅਤੇ ਚੰਗਾ ਟੀਕਾ ਭਰਿਆ ਹੋਇਆ ਬਾਈਆਂ ਦੇ ਗਾਂ ਦੇ, ਅਤੇ ਟੀਕਾ ਵੀ ਬਾਈ ਨਾਲ ਲੈ ਗਿਆ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਹੜਾ ਟੀਕਾ ਹੈ ਨਾ। ਪਹਿਲਾਂ ਤੁਸੀਂ ਤੁਰਦੇ ਨੂੰ ਚੈੱਕ ਕਰ ਲਿਓ ਵੀ ਕਿੰਨਾ ਦੁੱਧ ਆ, ਕੀ ਰੇਟ ਮੰਗਦੇ ਹੈਗੇ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਦੇ ਸਕਦੇ ਸੀ ਬਹੁਤ ਸੋਹਣੀ ਗਾਂ ਜੀ, ਥਾਣਾ ਬਣਦਾ ਜੀ, ਬਹੁਤ ਸੋਹਣਾ ਗਾਡਰ ਉਡਰ ਹੈ ਨਾ, ਸਾਈਡ ਤੋਂ ਦੇ ਸਕਦੇ ਹੋ। ਅਤੇ ਬਾਕੀ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਵੀ ਕੀ ਮਾਲ ਮੁੱਲ ਕਰਦਾ ਇਹਦਾ, ਅਤੇ ਕਿੰਨਾ ਦੁੱਧ ਆ ਹੁਣ, ਕਿੰਨੇ ਚਿਰ ਦੀ ਗੱਬਣ ਆ, ਕੀ ਰੇਟ ਕਰਦਾ ਗਾ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈਵਾਂ। ਅਤੇ ਵੀ ਟੀਕਾ ਕਿਹੜਾ ਭਰਿਆ ਹੋਇਆ ਦੇ, ਉਹ ਵੀ ਤੁਹਾਨੂੰ ਦੱਸਾਂਗੇ ਨਾ, ਵਧੀਆ ਰਹੇ ਨਾਲ ਟੀਕਾ ਭਰਿਆ ਹੋਇਆ ਬਾਈ ਨੇ ਗਾਂ ਦੇ। ਅਤੇ ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ, ਕੱਦ ਘਾਟ ਅਤੇ ਫੇਸ ਕੁਆਲਿਟੀ ਤੁਸੀਂ ਦੇ ਸਕਦੇ ਹੋ। ਆ ਜਾ ਬਾਈ, ਕਿਹੜਾ ਬਾਈ, ਸਤਿ ਸ਼੍ਰੀ ਅਕਾਲ, ਕੀ ਨਾਮ ਆਪਣਾ? ਪਿੰਡ ਕਿਹੜਾ ਹੈਗਾ? ਪਿੰਡ ਜੋਗਾ, ਜ਼ਿਲ੍ਹਾ ਮਾਨਸਾ ਹੈ ਨਾ। ਲੈ ਵੀ ਰੱਲੇ ਕੋਲੇ ਰਹਿ ਜਾਂਦਾ, ਜੋਗਾ ਪਿੰਡ ਆ ਬਾਈ, ਅਤੇ ਗਾਂ ਲੈ ਕੇ ਘਰ ਦੀ ਆਪਣੀ? ਹਾਂਜੀ। ਠੀਕ ਆ। ਅਤੇ ਬਾਈ ਦੁੱਧ ਦੁੱਧ ਕਿੰਨਾ ਇਹਦੇ ਥੱਲੇ ਹੋਣਾ? ਦੁੱਧ ਇਹਦੇ ਬਾਈ 20 ਲੀਟਰ ਤੋਂ ਪਲੱਸ ਆ। ਸੂਣ ਵੇਲੇ? ਹਾਂ। ਠੀਕ ਆ, ਹੁਣ ਕਿੰਨਾ ਗਾ? 16 ਲੀਟਰ। ਠੀਕ ਆ। ਅਤੇ ਬਾਈ ਗੱਬਣ ਦਾ ਦੇ ਕਿੰਨੇ ਚਿਰ ਦੀ ਗੱਬਣ? 3 ਮਹੀਨੇ ਦੀ। ਠੀਕ ਆ। ਅਤੇ ਟੀਕਾ ਕਿਹੜਾ ਭਰਿਆ ਹੋਇਆ? ਜਰਸੀ ਦਾ, ਹਥਿਆਰ ਵਾਲਿਆਂ ਦਾ ਭਰਿਆ ਹੈ ਨਾ। ਟੀਕਾ ਦਿਖਾ ਮਾੜਾ ਜਿਹਾ ਕਰੋ। ਲੈ ਵੀ ਹਥਿਆਰ ਯੂਨੀਵਰਸਿਟੀ ਦਾ ਟੀਕਾ ਭਰਿਆ ਹੋਇਆ ਜਰਸੀ ਦਾ, ਅਤੇ ਆਹ ਦੇ ਸਕਦੇ ਤੁਸੀਂ ਬਾਈ ਟੀਕਾ ਵੀ ਜਿਹੜਾ ਕੋਲੇ ਲਈ ਫਿਰਦੇ ਹੈ ਨਾ। ਅਤੇ ਬਾਕੀ ਬਾਈ ਹਾਂ ਚੈੱਕ ਹੋ ਜੂ 3 ਮਹੀਨਿਆਂ ਦੀ। ਅਤੇ ਰੇਟ ਕੀ ਕਰਤਾ ਬਾਈ? 70 ਹਜ਼ਾਰ। ਠੀਕ ਆ, ਲੈਣ ਦੇਣ? ਠੀਕ ਆ। ਨੰਬਰ ਬੋਲ ਦਿਓ ਇੱਕ ਵਾਰੀ ਆਪਣਾ। 97-14-2747-2747। ਲੈ ਪਿੰਡ ਬਾਈਆਂ ਦਾ ਜੋਗਾ ਗਾ, ਜ਼ਿਲ੍ਹਾ ਮਾਨਸਾ ਰਹਿ ਜਾਂਦਾ, ਬਰਨਾਲਾ ਮਾਨਸਾ ਰੋਡ 'ਤੇ ਪਿੰਡ ਰਹਿ ਜਾਂਦਾ, ਜੋਗਾ ਰੱਲਾ ਵੈਸੇ ਮਸ਼ਹੂਰ ਆ ਹੈ ਨਾ। ਤਾਂ ਬਾਕੀ ਬਾਈਆਂ ਦਾ ਜੇ ਕਿਸੇ ਨੇ ਖਰੀਦਣੀ ਹੈਗੀ ਗੱਬਣ ਆ 3 ਮਹੀਨਿਆਂ ਦੀ, ਤਾਂ ਤੁਸੀਂ ਖਰੀਦ ਸਕਦੇ ਹੋ। ਤਾਜ਼ੀ ਸੂਈ ਹੋਈ 20+ ਬਾਈਕਾਂ ਦਾ ਦੁੱਧ ਹੁੰਦੀ ਆ, ਅਤੇ ਹੁਣ 16 ਕਿਲੋ ਚੋ ਕੇ ਤੁਸੀਂ ਜਿਹੜੀ ਗਾਲ ਜਾ ਸਕਦਾ, 16 ਕਿਲੋ ਬਾਈ ਜਮਾਂ ਰੈਡੀ ਆ। ਜਮਾਂ ਜੀ। ਠੀਕ ਆ। ਲੈ ਵੀ ਬਾਈ ਕਹਿੰਦਾ ਜਮਾਂ ਆਪਾਂ ਤਸੱਲੀ ਕਰਾ ਦਾਂਗੇ, ਜੇ ਕਿਸੇ ਭਰਾ ਨੇ ਖਰੀਦੀ ਹੋਈ ਤਾਂ ਤੁਸੀਂ ਬਾਈਆਂ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਤੁਹਾਨੂੰ ਇੱਕ ਆਪਾਂ ਆਹ ਝੋਟੀ ਤੋਰ ਕੇ ਦਿਖਾਉਣੇ ਆ ਹੋਰ, ਅਤੇ ਥਾਲ ਹਵਾਨਾ ਇਹਨੂੰ ਵੀ ਬਹੁਤ ਸੋਹਣਾ ਲੱਗਿਆ ਹੋਣਾ, ਇਕੱਲਾ ਇਕੱਲਾ ਥਾਂ ਲੱਗਿਆ ਹੋਇਆ ਹੈਗਾ, ਦੇ ਸਕਦੇ ਇੱਧਰ ਸਾਈਡ ਤੋਂ ਤੁਸੀਂ ਹੈ ਨਾ, ਜਮਾਂ ਇਕੱਲਾ ਇਕੱਲਾ ਥਾਣਾ, ਅਤੇ ਬਹੁਤ ਸੋਹਣਾ, ਅਤੇ ਆਰਡਰ ਵੀ ਬੈਕ ਸਾਈਡ ਨੂੰ ਆ, HF ਗਾਈਆਂ ਨੂੰ, ਅਤੇ ਥਾਣ ਹਵਾਨਾ ਇੱਧਰੋਂ ਦਿਖਾਉਣਾ ਤੁਹਾਨੂੰ ਹੈ ਨਾ, ਬੈਕ ਸਾਈਡ ਤੋਂ ਦੇਖੋ ਸੀ, ਇਕੱਲਾ ਇਕੱਲਾ ਥਾਣਾ ਹੈ, ਅਤੇ ਇੱਕੋ ਜਿਹਾ ਥਾਣਾ ਚਾਰੇ ਦੇਖੋ ਸੀ ਨਾ, ਇੱਧਰੋਂ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਬਾਕੀ ਆਪਾਂ ਕਰਦੇ ਹਾਂ ਗੱਲਬਾਤ, ਪਿੱਠ ਪੁੜੀ ਦੇਖ ਸਕਦੇ ਹੋ ਤੁਸੀਂ, ਕੱਦ ਗਾਠ ਵੀ ਬਹੁਤ ਆ ਹੈ ਨਾ, ਅਤੇ ਤਾਜ਼ੀ ਸੂਈ ਹੋਈ ਆ। ਬਾਕੀ ਬਾਬੇ ਨਾਲ ਆਪਾਂ ਕਰਦੇ ਹਾਂ ਗੱਲਬਾਤ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ, ਕਿਵੇਂ ਸੂਏ ਆ। ਆਰਡਰ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਅਤੇ ਚੰਗੇ ਦੁੱਧ ਰਕਾਲਾ ਹੀ ਲੱਗਦੀ ਆ। ਬਾਬਾ ਸਤਿ ਸ਼੍ਰੀ ਅਕਾਲ, ਕਿਹੜਾ ਪਿੰਡ ਹੈਗਾ? ਪੂਰੇ ਕੱਬੇ। ਕਿਹੜਾ ਜ਼ਿਲ੍ਹਾ ਰਹਿ ਜਾਂਦਾ ਆਪਾਂ ਨੂੰ? ਬਰਨਾਲਾ। ਕਿਵੇਂ ਸੂਏ ਸੂਈ ਆ? ਦੂਜੇ ਸੂਇਆ ਕਹਿ ਕੇ ਦਿਨ ਹੋ ਗਏ ਸੂਈ ਨੂੰ? ਬੱਚਾ ਕੀ ਆ ਮਾਰ ਕੱਟਾ? ਕੱਟੀ ਆ। ਠੀਕ ਆ। ਅਤੇ ਦੁੱਧ ਕਿੰਨਾ ਕੈਸ ਟਾਈਮ? 13 ਕਿਲੋ। 13 ਕਿਲੋ ਜਮਾਂ ਤਸੱਲੀ ਵਾਲਾ? ਠੀਕ ਆ, ਠੀਕ ਆ। ਦੂਜੇ ਸੂਏ ਸੂਈ ਹੋਈ ਆ 13 ਕਿਲੋ। ਬਾਬਾ ਕਹਿੰਦਾ ਦੁੱਧ ਤਿਆਰ ਆ ਜਮਾਂ, ਮਗਰ ਕੱਟੀ ਆ, 4-5 ਦਿਨ ਹੋ ਗਏ ਸੂਈ ਨੂੰ। ਰੇਟ ਕੀ ਰੱਖਤਾ? 1,20,000। ਠੀਕ ਆ। ਲੈ ਵੀ ਰੇਟ ਆ 1,20,000। ਫੇਸ ਕੁਆਲਿਟੀ ਅਤੇ ਸੰਗਾਂ ਤੁਸੀਂ ਦੇ ਸਕਦੇ ਹੋਗੇ, ਅਤੇ ਮਾਣ ਤਾਣ ਹੋ ਜੂ ਮੁੱਕ ਦੇ? ਹੋ ਜੂਗਾ ਜੀ। ਠੀਕ ਆ। ਨੰਬਰ ਬੋਲ ਦਾ ਆਪਣਾ? 98-152-98-152-15-113-15-113। ਠੀਕ ਆ। ਪਿੰਡ ਪੂਰੇ ਕੁੱਬੇ, ਜ਼ਿਲ੍ਹਾ ਬਰਨਾਲਾ? ਠੀਕ ਆ। ਲੈ ਵੀ ਇਹ ਨੰਬਰ 'ਤੇ ਤੁਸੀਂ ਬਾਬੇ ਨਾਲ ਸੰਪਰਕ ਕਿਹੜਾ ਕਰ ਸਕਦੇ ਹੋ। ਆਰਡਰ ਤੁਹਾਨੂੰ ਇੱਕ ਵਾਰੀ ਆਪਾਂ ਕੋਲੋਂ ਦਿਖਾ ਦਿੰਦੇ ਹਾਂ, ਦੇਖੋ ਤੁਸੀਂ ਨਾ, ਆਰਡਰ ਵੀ ਬਹੁਤ ਸੋਹਣਾ ਲੱਗਾ ਹੈ, ਬੋਡੀ ਬਣਤਰ ਦੀ ਵੀ ਸੋਹਣੀ ਆ, ਫੇਸ ਕੁਆਲਿਟੀ ਸੋਹਣੀ ਆ। ਬਾਕੀ ਤੁਸੀਂ ਬਾਬੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋਗੇ, ਅਤੇ ਬਣੇ ਰਹੋ, ਲਾਸਟ ਤੱਕ ਆਪਾਂ ਹੋਰ ਜਿਹੜੇ ਪਸ਼ੂ ਤੋਰ ਕੇ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਹਾਂ, ਬਣੇ ਰਹੋ। ਤੁਹਾਨੂੰ ਇੱਕ ਆਪਾਂ ਝੋਟੀ ਤੋਰ ਕੇ ਦਿਖਾਉਣਾ, ਚੰਗੇ ਘਰ ਦਗਾਠ ਵਾਲੇ, ਇੱਥੇ ਗੱਬਣ ਆ ਗਈ ਹੈ ਨਾ। ਪਹਿਲਾਂ ਤੁਸੀਂ ਤੁਰਦੀ ਨੂੰ ਚੈੱਕ ਆਊਟ ਕਰ ਲਿਓ, ਬੋਡੀ ਬਣਤਰ ਦੀ ਅਤੇ ਸੰਗਾ ਸੁੰਗਾ ਦੀ, ਅਤੇ ਕੱਦ ਕਾਠ ਦੀ ਪੂਰਾ ਸਿਰਾ ਗੱਲਬਾਤ ਆ। ਅਤੇ ਬਾਕੀ ਬੱਚਾ ਵੀ ਹੈਗਾ ਮੰਗਰਾ, ਅਤੇ ਉਹ ਵੀ ਤੁਹਾਨੂੰ ਦੱਸਾਂਗੇ, ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਤੁਸੀਂ ਸੰਭਾਲ ਕਰ ਲਿਓ। ਜਿਹੜੇ ਭਰਾ ਕਹਿੰਦੇ ਵੀ ਚੰਗੀ ਸਕੀਨ ਝੋਟੀ ਲੈਣੀ ਆ, ਆਪਾਂ ਗੱਬਣ ਲੈਣੀ ਆ, ਤਾਂ ਆਹ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ, ਦੇਖੋ ਅਸੀਂ। ਅਤੇ ਆਹ ਬੱਚਾ ਵੀ ਮੰਗਰ ਖੜਾ, ਦੇਖਦੇ ਹਾਂ ਵੀ ਕੱਟਾ ਕੇ ਕੱਟੀ ਹੈਗੀ। ਪਹਿਲਾਂ ਥਣ ਹਵਾਨਾ ਇੱਧਰੋਂ ਸਾਈਡ ਤੋਂ ਦੇ ਸਕਦੇ ਤੁਸੀਂ, ਇਕੱਲਾ ਇਕੱਲਾ ਥਣ ਲੱਗਿਆ ਹੋਇਆ, ਆਰਡਰ ਵੀ ਵਧੀਆ ਗਾ, ਅਤੇ ਬੋਡੀ ਬਣਤਰ ਦੀ ਅਤੇ ਸਿੰਗਾਂ ਦੀ ਵੀ ਸੋਹਣੀ ਆ, ਚੰਗੀ ਆ ਝੋਟੀ। ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਅਤੇ ਡਿਟੇਲ 'ਚ ਦੱਸਦੇ ਹਾਂ ਉਹਨੂੰ, ਅਤੇ ਮਗਰ ਆਹ ਬੱਚਾ ਗਾ ਕੱਟੀ ਕੱਟੀ ਆ ਮਗਰ ਦੋਸਤੋ, ਦੇ ਸਕਦੇ ਤੁਸੀਂ। ਅਤੇ ਬਾਕੀ ਬਾਈ ਨਾਲ ਪੁੱਛਦੇ ਹਾਂ ਵੀ ਕਿੰਨਾ ਦੁੱਧ ਆ ਹੋਣਾ, ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਕਿੰਨੇ ਚਿਰ ਦੀ ਗੱਬਣਾ, ਕੀ ਮਾਲ ਮੁੱਲ ਕਰਦਾ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਆ ਜਾਓ ਫਿਰ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਆ ਜੀ ਆਪਣਾ? ਘੁੰਨਸਾ ਬਾਈ, ਮੱਖਣ ਸਿੰਘ। ਠੀਕ ਆ। ਪਿੰਡ ਘੁੰਨਸਾ, ਜ਼ਿਲ੍ਹਾ?
ਬਰਨਾਲਾ ਬਾਈ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਝੋਟੀ ਨੂੰ 6 ਮਹੀਨੇ ਹੋ ਗਏ ਪਹਿਲੇ ਸੂਈ ਸੂਈ ਹੋਈ ਆ ਠੀਕ ਆ ਬੱਚਾ ਮਗਰ ਉਹ ਆ ਕੱਟੀ ਕੱਟੀ ਆ ਠੀਕ ਆ ਮਗਰ ਕੱਟੀ ਆ ਦੋਸਤੋ ਆਹ ਤੇ ਬਾਈ ਦੁੱਧ ਦੀ ਗੱਲ ਕਰੀਏ ਦੁੱਧ ਕਿੰਨਾ ਕੁ ਹੈ ਥੱਲੇ ਹੁਣ ਦੋਨੇ ਡੰਗ ਕੱਟੀ ਤੇ ਮਿਲਦੀ ਆ ਠੀਕ ਆ ਚਾਰ ਤੇ ਵੀ ਮਿਲ ਜਾਂਦੀ ਆ ਠੀਕ ਆ ਲੈ ਵੀ ਫੇਸ ਕੁਆਲਿਟੀ ਤੇ ਬੋਡੀ ਬੰਦ ਸੋਹਣੀ ਆ 6 ਮਹੀਨੇ ਹੋ ਗਏ ਸੂਈ ਨੂੰ ਬਾਈ ਗੱਬਣ ਦਾ ਦੇ ਤੁਸੀਂ ਕਿੰਨੇ ਚਿਰ ਦੀ ਗੱਬਣ ਆ ਗਈ ਚੈੱਕ ਪਾਸ ਹੋ ਜੂਗੀ ਚੈੱਕ ਦੇਖ ਲੈ ਵੀ 1.5 ਮਹੀਨਾ ਹੋ ਗਿਆ ਟੀਕਾ ਭਰਾਏ ਨੂੰ ਠੀਕ ਆ ਮੰਨ ਲਓ ਵੀ ਜੇ ਕੋਈ ਚੈੱਕ ਕਰੇ ਤਾਂ ਚੈੱਕ ਹੋ ਸਕਦੇ 1.5 ਮਹੀਨੇ ਦੀ 40-45 ਦਿਨਾਂ ਦੀ ਹੋ ਗਈ ਹੈ ਨਾ ਠੀਕ ਆ ਲੈ ਵੀ ਦੋਸਤੋ 1.5 ਮਹੀਨੇ ਦੀ ਗੱਬਣ ਆ ਗਈ ਚੈੱਕ ਪਾਸ ਹੋ ਸਕਦੇ ਕਿਉਂਕਿ 45 ਦਿਨਾਂ ਦੀ ਹੋ ਗਈ ਤੇ ਬਾਈ ਰੇਟ ਦੀ ਗੱਲ ਆ ਜਾਂਦੀ ਰੇਟ ਕੀ ਕਰਤਾ 85,000 ਉਹੋ ਜਿਹਾ ਹੋ ਜਾਏ ਕੋਈ ਫੋਨ ਤੇ ਗੱਲਬਾਤ ਕਰੂਗਾ ਠੀਕ ਆ ਲੈ ਵੀ ਨੰਬਰ ਬੋਲਦੇ ਬਾਈ ਆਪਣਾ 70-874 50-522 ਠੀਕ ਆ ਪਿੰਡ ਕਿਹੜਾ ਦੱਸਿਆ ਸੀ ਘੁੰਨਸ ਜ਼ਿਲ੍ਹਾ ਬਰਨਾਲਾ ਲੈ ਵੀ 85,000 ਮੁੱਲ ਕਰਦਾ ਗਾ ਅਤੇ ਆਹ ਮਗਰ ਕੱਟੀ ਆ ਤੁਸੀਂ ਦੇਖ ਸਕਦੇ ਹੋ 1.5 ਮਹੀਨੇ ਦੇ ਬਾਈ ਗੱਬਣ ਕਹਿੰਦਾ ਗਾ ਬਾਈ ਟੀਕਾ ਭਰਾਇਆ ਸੀ ਕਿ ਕਿਸਾਨ ਤੋਂ ਕਰਾਓ ਟੀਕਾ ਭਰਾਇਆ ਹੋਇਆ ਠੀਕ ਆ ਲੈ ਵੀ ਤਸੱਲੀ ਕਰ ਲਿਓ ਤੁਸੀਂ ਹੈ ਨਾ ਡਾਕਟਰ ਨੂੰ ਨਾਲ ਜਾ ਕੇ ਜੇ ਡਾਕਟਰ ਕਹਿ ਦੂਗਾ 45 ਦਿਨਾਂ ਚੈੱਕ ਹੋ ਜੂ ਤਾਂ ਤੁਸੀਂ ਡਾਕਟਰ ਨੂੰ ਨਾਲ ਜਾ ਕੇ ਚੈੱਕ ਪਾਸ ਕਰਕੇ ਜਿਹੜੀ ਲਿਆ ਸਾ ਜਾਓਗੇ ਬਾਕੀ ਇਹਦੇ ਝੋਟੀ ਬਣਨ ਵਾਲੀ ਹੈਗੀ ਦੂਜੇ ਸੂਏ ਜਾਊਗੀ ਜਦੋਂ ਹੈ ਨਾ ਪੂਰੀ ਵਧੀਆ ਝੋਟੀ ਬਣੂ ਕੱਦ ਕਾਠ ਵੀ ਚੰਗਾ ਗਾ ਅਤੇ ਸਿੰਗਾ ਸੁੰਗਾ ਦੀ ਵੀ ਸੋਹਣੀ ਹੈਗੀ ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਪਿੰਡ ਘੁੰਨਸ ਜ਼ਿਲ੍ਹਾ ਬਰਨਾਲਾ ਰਹਿ ਜਾਂਦਾ ਗਾ ਠੀਕ ਆ ਜੀ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ ਅਤੇ ਮਿਲਦੇ ਹਾਂ ਅਗਲੀ ਮੰਡੀ 'ਤੇ 1 ਤਰੀਕ ਵਾਲੀ ਅਤੇ ਰਾਮਪੁਰਾ ਪਸ਼ੂ ਮੰਡੀ 'ਤੇ ਅਤੇ ਵੀਡੀਓ ਦੇਖਣ ਲਈ ਸਾਰਿਆਂ ਧੰਨਵਾਦ ਜਿਹੜੇ ਪੁਰਾਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਧੰਨਵਾਦ।